हक मौजूद। दोस्तों साड़ी करमा भागा वाली धरती करोड़ों साल तो इस पूरी दुनिया ते एक ऐसा खिता है जिन्हों कुदरत ने हर नेमत तो नवाजिया है। सानू किसी शह की कुदरत ने घाट नहीं दिती। इत्थे जो तुसी सोच लवो कुदरत दा शाकार, कुदरत दे नज़ारे, कुदरत दे इनाम तमाम तर मौजूद ने। कदी इस धरती दा नां सब सिंधु सत दरियावां दी सरजमीन, फिर पंज नंद, पैंचिया और वैदां दे विच इहदे नां वरते गए पांचाल। परल इह करमा भागां वाली धरती ने पूरी दुनिया दे विच रिज़्क भी वंडिया, इत्थों दे आलमां ने इल्म वंडिया, इत्थों दे सूफियां ने अमन दी गल कीती पूरी दुनिया विच, इत्थों दे शायरां ने गीत गाए। असी कदी भी आपस विच की बल्कि पूरी दुनिया विच अमन दे चाहवान रहे हैं। साढ़े रब, साढ़े जिन्हें भी रब लोग बाबे जिथे जिथे गए अमन का पैगाम लैके गए। पंजाबियों ने अपनी धरती नाल प्यार किया। गल है वे कि पंजाब दी वंड एक ऐसा दुख है जो शायद पंजाबियों नूं कदे ना भुल सके। और उत्तों सब तो वड्डी ज्यादती यह हुई है कि इस वंड दे विच कोई भी पंजाबी शामिल नहीं सी। किसे पंजाबी दी ख्वाहिश नहीं सी कि पंजाब दी तकसीम होवे। जदों अंग्रेज ने महाराजा रणजीत सिंह दी गवर्नमेंट सी और उहदे शहजादे जिन्ना चिर ते महाराजा आप रहे थे अंग्रेज की जरूरत नहीं हुई इधर वेखण दी। इत्थों तक कि जहरीले अफगानियां नूं भी नत्थ पै गई। और अज तक जिहड़ियां अफगानी मावां ने वह बालां नूं सवाणा होवे ते महाराजा रणजीत सिंह दे जरनैल हरी सिंह नलवा दा नां लैके सवांदियां ने, कहिंदियां ने हरिया रागले। इन्नी क उहनां नूं नत्थ पाती सी कि अरसे तक उन्होंने जरूरत नहीं की हमला करन दी। बल्कि उन्होंने फिर ये अपने जड़े सन इत्थे आके छोटे मोटे काम करने शुरू कर दिते और इस तरह इत्थे आके उन्होंने होर तरीके दे नाल अपना रूप वटा लिया। काम करन दा, लुटन दा उन्होंने तरीका बदल लिया। महाराजा दलीप सिंह उदों बच्चा सी जदों डोगरे फौजियां ने सिपे सालार जिहड़े सन उन्होंने गद्दारी कीती, अंग्रेज़ नाल मिले ते उन्हां नूं सरेंडर करवाया। उदों लिख पढ़ ऐ होई सी कि जदों अंग्रेज़ इत्थों जाएगा वह आज़ाद पंजाब नूं वापस उस अपनी शक्ल दे विच पंजाबियां दे हवाले करके जाएगा। लेकिन इस तरह नहीं होया। पंजाब एक आज़ाद देश सी, किसे मुल्क दा हिस्सा नहीं सी, किसे दे प्यो दी जागीर नहीं सी, ये पंजाबियां दा सी। और पूरे दा पूरा पंजाब जदों बकायदा उहदी लिख पढ़ हुई है, ये एग्रीमेंट होया है कि जदों अंग्रेज़ इत्थों जाएगा, ईस्ट इंडिया कंपनी जाएगी, तो पंजाब नूं, पूरे पंजाब नूं उहदी जिस शक्ल विच वह उत्ते काबज हो रहे ने वह पूरे का पूरा पंजाब वापस करके जाएंगे। लेकिन क्योंकि अंग्रेज़ बहुत वड्डा
ਉਹਨੂੰ ਕੀ ਕਹਿੰਦੇ ਨੇ ਜਿਹੜਾ ਸ਼ਰਾਰਤੀ ਤੇ ਅਸੀਂ ਨਹੀਂ ਸ਼ਰਾਰਤ ਤੇ ਨਹੀਂ ਉਹਨੇ ਤੇ ਬੜਾ ਨੁਕਸਾਨ ਕੀਤਾ। ਸਾਜ਼ਿਸ਼ ਦੇ ਤਹਿਤ ਉਹਨੇ ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਸ਼ੁਰੂ ਦਿਨ ਤੋਂ ਕਰ ਦਿੱਤੀ, ਪੰਜਾਬੀਆਂ ਨੂੰ ਹਕੀਰ ਬਣਾਉਣ ਦੀ ਕੋਸ਼ਿਸ਼ ਸ਼ੁਰੂ ਤੋਂ ਕਰ ਦਿੱਤੀ। ਇਹ ਜਿਹੜਾ ਨਾ ਅੱਜ ਤੀਕਰ ਕਹਿੰਦੇ ਨੇ ਕਿ ਪੰਜਾਬੀ ਤੇ ਗਵਾਰ ਨੇ ਔਰ ਇਹ ਅੰਗਰੇਜ਼ ਦਾ ਕਿਆ ਹੋਇਆ, ਇਹ ਅੰਗਰੇਜ਼ ਦੀ ਫੀਡਿੰਗ ਹੈ। ਪੰਜਾਬੀ ਦੁਨੀਆਂ ਦੇ ਵਿੱਚ, ਪੰਜਾਬੀ ਜ਼ੁਬਾਨ ਦੇ ਵਿੱਚ ਐਡਾ ਵੱਡਾ ਕਲਾਸਿਕ ਹੈ ਕਿ ਅਦਬ ਨੂੰ ਜਨਮ ਦੇਣ ਵਾਲੀ ਜ਼ੁਬਾਨ, ਸੂਫੀ ਸਾਡੇ ਪੂਰੀ ਦੁਨੀਆਂ ਦੇ ਵਿੱਚ ਰੌਸ਼ਨੀ ਵੰਡਣ ਵਾਲੇ। ਪੰਜਾਬ ਦੀ ਵੰਡ ਦੇ ਵਿੱਚ ਕੋਈ ਪੰਜਾਬੀ ਸ਼ਾਮਿਲ ਨਹੀਂ ਸੀ, ਨਾ ਜਿਨਾਹ ਸਾਹਿਬ ਪੰਜਾਬੀ, ਨਾ ਨਹਿਰੂ ਪੰਜਾਬੀ, ਨਾ ਸਰਦਾਰ ਪਟੇਲ ਪੰਜਾਬੀ। ਲਾਰਡ ਤਾਂ ਵੈਸੇ ਹੀ ਉਹ ਤਾਂ ਚਾਹ ਰਿਹਾ ਸੀ ਕਿ ਪੰਜਾਬ ਨੂੰ ਵੰਡਿਆ ਜਾਵੇ, ਇਸ ਤਰ੍ਹਾਂ ਵੰਡਿਆ ਜਾਵੇ ਕਿ ਪੰਜਾਬੀ ਇੱਕ ਦੂਸਰੇ ਤੋਂ ਦੂਰ ਹੋ ਜਾਣ, ਔਰ ਇਸ ਤਰ੍ਹਾਂ ਉਹ ਆਪਣੀ ਕੋਸ਼ਿਸ਼ ਦੇ ਵਿੱਚ ਅਫਗਾਨੀਆਂ ਦੇ ਜ਼ਰੀਏ ਕਾਮਯਾਬ ਹੋਏ ਕਿ ਨਾ ਲੈ ਕੇ, ਨਾ ਉਹਦੇ ਵਿੱਚ ਕਿਸੇ ਧਰਮ ਦਾ ਵੀ ਪੰਜਾਬੀ ਸ਼ਾਮਿਲ ਨਹੀਂ ਸੀ ਉਸ ਪਹਿਲੇ ਸਾਜ਼ਿਸ਼ ਜਿਹੜੀ ਹੋਈ ਸੀ। ਔਰ ਜਿਹੜੇ ਸਕਾਟ ਹੈਗਾ ਸੀ, ਮੁਸਲਿਮ ਲੀਗ ਦਾ ਸਕਾਟ ਸੀ, ਉਹ ਵੀ ਸਾਰੇ ਦਾ ਸਾਰਾ ਯੂਪੀਅਨ ਸੀ। ਯੂਪੀ ਵਾਲੇ ਸ਼ੁਰੂ ਦਿਨ ਤੋਂ ਚਾਪਲੂਸ ਰਹੇ ਨੇ ਔਰ ਚੜ੍ਹਦੇ ਸੂਰਜ ਨੂੰ ਇਹਨਾਂ ਨੇ ਸਲਾਮ ਕੀਤਾ। ਇਸ ਕਰਕੇ ਜਿਹੜੇ ਮੁਸਲਿਮ ਜਿਨ੍ਹਾਂ ਦੇ ਆਲੇ ਦੁਆਲੇ ਵੀ ਸਨ, ਉਹ ਸਾਰੇ ਯੂਪੀਅਨ ਸਨ, ਉਹਨਾਂ 'ਚੋਂ ਪੰਜਾਬੀ ਕੋਈ ਨਹੀਂ ਸੀ। ਪੰਜਾਬ ਵਿੱਚ ਨੈਸ਼ਨ ਆਪਣਾ ਯੂਨੀਅਨਿਸਟ ਪਾਰਟੀ ਦੀ ਹਕੂਮਤ ਸੀ ਔਰ ਪੰਜਾਬ ਨੇ, ਪੂਰੇ ਪੰਜਾਬ ਨੇ ਪਾਕਿਸਤਾਨ ਦੇ ਹੱਕ ਵਿੱਚ ਵੋਟ ਦਿੱਤਾ ਸੀ ਕਿ ਪੂਰੇ ਦਾ ਪੂਰਾ ਪੰਜਾਬ ਪਾਕਿਸਤਾਨ ਦੇ ਨਾਲ ਹੋਏਗਾ। ਔਰ ਜਿਹੜੇ ਗੱਲ ਕਰਦੇ ਹੋ ਤੁਸੀਂ ਕਿ ਉਹ ਬਗਾਵਤ ਔਰ ਉਹ ਸਾਰੀ ਸਿੱਖਾਂ, ਇਹ ਉਹੀ ਸ਼ਰਾਰਤ ਕਰਵਾਈ, ਉਹੀ ਸਾਜ਼ਿਸ਼ ਕੀਤੀ ਕਿ ਜਿਹਦੇ ਨਾਲ ਮੁਤਨਫਰ ਹੋ ਜਾਣ ਦੂਸਰੇ ਧਰਮਾਂ ਵਾਲੇ ਪੰਜਾਬੀ ਔਰ ਧਾਰਮਿਕ ਵੰਡ ਪਾ ਕੇ ਪੰਜਾਬੀਆਂ ਨੂੰ ਵੰਡ ਕੇ, ਔਰ ਇਹ ਉਸ ਤੋਂ ਬਗੈਰ ਇਹ ਕੰਮ ਨਹੀਂ ਸੀ ਹੋ ਸਕਦਾ। ਪੰਜਾਬ ਨੂੰ ਵੰਡਣ ਦੀ ਕੀ ਲੋੜ ਸੀ? ਇਹ ਜਿਹੜੇ ਯੂਪੀ ਸੀ ਪੀ ਵਾਲੇ ਜਿਹੜੇ ਨਵਾਬ ਹੈਗੇ ਨੇ, ਇਹ ਤਾਂ ਉੱਥੇ ਮਾਈਨੋਰਿਟੀ ਦੇ ਵਿੱਚ ਸਨ, ਘੱਟ ਸਨ। ਪੰਜਾਬ ਵਾਹਿਦ ਇੱਕ ਐਸਾ ਵਤਨ ਸੀ, ਐਸਾ ਦੇਸ਼ ਸੀ ਜਿੱਥੇ ਮੁਸਲਿਮ ਮੈਜੋਰਟੀ ਸੀ, 60% ਮੁਸਲਿਮ ਸਨ। ਇਹਦੇ ਵੰਡ ਦਾ ਤਾਂ ਤੁੱਕ ਹੀ ਨਹੀਂ ਬਣਦਾ, ਕਿਸੇ ਸੂਰਤ ਤੁੱਕ ਨਹੀਂ ਬਣਦਾ। ਇਹਨਾਂ ਨੇ ਵਤਨ, ਅਗਰ ਇਹ ਇੱਕ ਨਾਮ ਨੇ ਆਦਿ ਕਹਿੰਦੇ ਨੇ ਜੀ ਮੁਸਲਮਾਨਾਂ ਵਾਸਤੇ ਮੁਲਕ, ਅਤੇ ਮੁਸਲਮਾਨਾਂ ਦਾ ਸਭ ਤੋਂ ਵੱਡਾ ਦੇਸ਼ ਤਾਂ ਪੰਜਾਬ, 60% ਮੁਸਲਿਮ ਉੱਥੇ, 40% ਦੂਸਰੇ ਧਰਮ, ਔਰ ਉਹ ਸਦੀਆਂ ਤੋਂ ਅਸੀਂ ਇਕੱਠੇ ਰਹਿੰਦੇ ਆ ਰਹੇ ਸਾਂ। ਸਾਡੀ ਵੰਡ ਦਾ, ਸਾਡੀ ਲੜਾਈ ਕਿਸੇ ਗੱਲ 'ਤੇ ਨਾ ਇਖਤਲਾਫ ਸੀ, ਇੱਕੋ ਸਾਂਝੀਆਂ ਕੰਧਾਂ, ਇੱਕ ਜ਼ੁਬਾਨ, ਇੱਕ ਰੀਤ, ਇੱਕ ਰਿਵਾਜ। ਸੋ ਅੰਗਰੇਜ਼ ਦੀ ਇਸ ਸਾਜ਼ਿਸ਼ ਨੇ, ਕਿਉਂਕਿ ਉਹ ਬਹੁਤ ਤੇਜ਼ ਕਹਿੰਦੇ ਨੇ, ਬਹੁਤ ਅੱਗੇ ਦੀ ਸੋਚਦਾ ਹੈ, ਸਾਡੇ ਸਿੱਧੇ ਸਾਦੇ ਪੰਜਾਬੀਆਂ ਨੂੰ ਉਹਨੇ ਗੁੰਮਰਾਹ ਕੀਤਾ ਔਰ ਆਪਣੇ ਮਕਸਦ ਵਿੱਚ ਕਾਮਯਾਬ ਹੋਇਆ। ਹੁਣ ਗੱਲ ਇਹ ਵੇ ਕਿ ਅਸੀਂ ਕਿਸ ਤਰ੍ਹਾਂ ਬਚ ਸਕਦੇ ਹਾਂ, ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ। ਪਾਕਿਸਤਾਨੀ ਪੰਜਾਬੀ ਤਾਂ ਅਜੇ ਤੀਕਰ ਆਪਣੀ ਜ਼ੁਬਾਨ ਨਹੀਂ ਹਾਸਲ ਕਰ ਸਕੇ, ਆਪਣੀ ਤਾਲੀਮ ਦਾ ਹੱਕ ਨਹੀਂ ਹਾਸਲ ਕਰ ਸਕੇ। ਉੱਤੋਂ ਅਰਫਾ ਜ਼ਾਹਰਾ ਬੀਬੀ ਜਿਹੜੀ ਤਾਲੀਮ ਦੀ ਵਜ਼ੀਰ ਹੋਣ ਬਣ ਗਈ ਹੈ, ਉਹ ਵੈਸੇ ਹੀ ਇੰਨੀ ਮੁਤਾਸਬ ਹੈ ਪੰਜਾਬੀਆਂ ਦੇ ਬਾਰੇ ਕਿ ਤੁਸੀਂ ਸੋਚ ਨਹੀਂ ਸਕਦੇ। ਇਸ ਬਾਰੇ ਅਗਲੇ ਵੀਲੌਗ 'ਚ ਗੱਲ ਹੋਏਗੀ। ਖੁਸ਼ ਰਹੋ, ਆਬਾਦ ਰਹੋ ਔਰ ਆਪਣੇ ਕਮੈਂਟ ਰਾਹੀਂ ਰਾਏ ਦੇਵੋ, ਆਪਣੇ ਹੱਕ ਮੌਜੂਦ।